हेलो दोस्तों, बता रहे हैं मैं तो देखो ਸਾਨੂੰ ਛੋਟੀ ਜਿਹੀ ਕੈਟ ਕੋਈ ਰਾਹ 'ਚੋਂ ਸਾਨੂੰ ਮਿਲੀ ਆ। ਇਹਨੂੰ ਅਸੀਂ ਪਾਲ ਰਹੇ ਹਾਂ, ਅਜੇ ਬਹੁਤ ਛੋਟੀ ਹੈ ਇਹ। ਦੁੱਧ ਪਿਲਾਇਆ ਹੁਣ ਸ਼ੀਸ਼ੀ ਨਾਲ। ਕਮੈਂਟ ਕਰਕੇ ਦੱਸੋ ਕਿ ਮੈਂ ਇਹਨੂੰ ਪਾਲੀਏ। ਦੇਖੋ ਨਾ ਇਹਦੀ ਮਾਂ ਲੱਭੀ ਹੈ ਨਾ ਕੋਈ, ਅਜੇ ਬਹੁਤ ਛੋਟਾ ਹੈ। ਇਹਦਾ ਨਾਮ ਅਸੀਂ ਰੱਖਿਆ ਕਿੱਟੀ। ਏ ਕੈਟੀ, ਏ ਕੈਟੀ। ਦੇਖੋ ਕਿਵੇਂ ਘੁੰਮ ਰਹੀ ਹੈ। ਅੱਛਾ ਅੱਛਾ ਬੈਗ ਹੀ